ਜਦੋਂ ਜਦੋਂ ਵੈਰੀ ਪੂਰੀ ਅੱਤ ਕਰਦੇ, ਧੌਣ ਦੇ ਵਿਚਾਲੇ ਸਿੰਘ ਹੱਥ ਧਰਦੇ, ਧੌਣ ਦੇ ਵਿਚਾਲੇ ਸਿੰਘ ਹੱਥ ਧਰਦੇ। ਜਦੋਂ ਜਦੋਂ ਵੈਰੀ ਪੂਰੀ ਅੱਤ ਕਰਦੇ, ਧੌਣ ਦੇ ਵਿਚਾਲੇ ਸਿੰਘ ਹੱਥ ਧਰਦੇ। ਬਾਜ ਇੱਥੇ ਸਦਾ ਭਾਰੀ ਪੈਂਦੇ ਆਏ ਨੇ ਤਿੱਤਰਾਂ ਦੀ ਡਰ ਤੇ। ਕਲਗੀਆਂ ਵਾਲੇ ਖਾਲਸਾ ਉਸਾਰਿਆ ਖੰਡੇ ਵਾਲੀ ਧਾਰ ਤੇ। ਕਲਗੀਆਂ ਵਾਲੇ ਖਾਲਸਾ ਉਸਾਰਿਆ ਖੰਡੇ ਵਾਲੀ ਧਾਰ ਤੇ।